ਇਸੇ ਤਰ੍ਹਾਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਉਹਨਾਂ ਨੂੰ ਪੂਰੇ ਦੇਸ਼ ਚ ਨਮਨ ਕੀਤਾ ਜਾਵੇ। ਆਪਣੇ ਦੇਸ਼ ਚ ਜਿਹਨਾਂ ਨੇ ਸਭ ਤੋਂ ਬੜੀ ਸ਼ਹਾਦਤ ਸੀ ਉਸਦੇ ਲਈ ਉਹਨਾਂ ਨੇ ਕਿਹਾ ਪੂਰੇ ਦੇਸ਼ ਚ ਯਾਦ ਕੀਤਾ ਜਾਊਗਾ। ਇਹ ਪਹਿਲਾਂ ਇੰਨੀਆਂ ਸਰਕਾਰਾਂ ਰਹਿ ਗਈਆਂ, ਇੰਨੇ ਪ੍ਰਧਾਨ ਮੰਤਰੀ ਰਹਿ ਗਏ, ਕਿਸੇ ਨੇ ਕੀਤਾ? ਸਰਦਾਰ ਸੁਖਬੀਰ ਸਿੰਘ ਬਾਦਲ ਕੇਂਦਰ ਚ ਵਜ਼ੀਰ ਰਹੇ, ਪੰਜਾਬ ਚ ਰਹੇ, ਇਹਨਾਂ ਨੇ ਕੀਤਾ? ਕਿਸੇ ਨੇ ਨਹੀਂ ਕੀਤਾ। ਇਹ ਤਾਂ ਸਿੱਖੀ ਸਿੱਖੀ ਕਰਕੇ, ਪੰਥ ਦੀ ਗੱਲ ਕਰਕੇ ਇਹ ਉਹਦੇ ਤੇ ਕਬਜ਼ਾ ਕਰਨਾ ਚਾਹੁੰਦੇ ਆ। ਔਰ ਸ੍ਰੀ ਗੁਰੂ ਤੇਗ ਬਹਾਦਰ ਦੀ ਸ਼ਹਾਦਤ, ਮੈਂ ਅੱਜ ਇੱਕ ਗੱਲ ਕਹਿਣਾ, ਜੇ ਸ੍ਰੀ ਗੁਰੂ ਤੇਗ ਬਹਾਦਰ ਨਾ ਹੁੰਦੇ, ਸ਼ਹਾਦਤ ਨਾ ਦਿੰਦੇ, ਨਾ ਇਹ ਸਿੱਖ ਹੋਣੇ ਸੀ, ਨਾ ਇਹ ਹਿੰਦੂ ਹੋਣੇ ਸੀ, ਨਾ ਇਹ ਕ੍ਰਿਸਚਨ ਹੋਣੇ ਸੀ। ਮੈਂ ਸਮਝਦਾ ਜੋ ਸੱਚਾ ਹਿੰਦੁਸਤਾਨੀ ਆ ਔਰ ਇਸੇ ਤਰ੍ਹਾਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਉਹਨਾਂ ਨੂੰ ਪੂਰੇ ਦੇਸ਼ ਚ ਨਮਨ ਕੀਤਾ ਜਾਵੇ। ਆਪਣੇ ਦੇਸ਼ ਚ ਜਿਹਨਾਂ ਨੇ ਸਭ ਤੋਂ ਬੜੀ ਸ਼ਹਾਦਤ ਸੀ ਉਸਦੇ ਲਈ ਉਹਨਾਂ ਨੇ ਕਿਹਾ ਪੂਰੇ ਦੇਸ਼ ਚ ਯਾਦ ਕੀਤਾ ਜਾਊਗਾ। ਇਹ ਪਹਿਲਾਂ ਇੰਨੀਆਂ ਸਰਕਾਰਾਂ ਰਹਿ ਗਈਆਂ, ਇੰਨੇ ਪ੍ਰਧਾਨ ਮੰਤਰੀ ਰਹਿ ਗਏ, ਕਿਸੇ ਨੇ ਕੀਤਾ? ਸਰਦਾਰ ਸੁਖਬੀਰ ਸਿੰਘ ਬਾਦਲ ਕੇਂਦਰ ਚ ਵਜ਼ੀਰ ਰਹੇ, ਪੰਜਾਬ ਚ ਰਹੇ, ਇਹਨਾਂ ਨੇ ਕੀਤਾ? ਕਿਸੇ ਨੇ ਨਹੀਂ ਕੀਤਾ। ਇਹ ਤਾਂ ਸਿੱਖੀ ਸਿੱਖੀ ਕਰਕੇ, ਪੰਥ ਦੀ ਗੱਲ ਕਰਕੇ ਇਹ ਉਹਦੇ ਤੇ ਕਬਜ਼ਾ ਕਰਨਾ ਚਾਹੁੰਦੇ ਆ। ਔਰ ਸ੍ਰੀ ਗੁਰੂ ਤੇਗ ਬਹਾਦਰ ਦੀ ਸ਼ਹਾਦਤ, ਮੈਂ ਅੱਜ ਇੱਕ ਗੱਲ ਕਹਿਣਾ, ਜੇ ਸ੍ਰੀ ਗੁਰੂ ਤੇਗ ਬਹਾਦਰ ਨਾ ਹੁੰਦੇ, ਸ਼ਹਾਦਤ ਨਾ ਦਿੰਦੇ, ਨਾ ਇਹ ਸਿੱਖ ਹੋਣੇ ਸੀ, ਨਾ ਇਹ ਹਿੰਦੂ ਹੋਣੇ ਸੀ, ਨਾ ਇਹ ਕ੍ਰਿਸਚਨ ਹੋਣੇ ਸੀ। ਮੈਂ ਸਮਝਦਾ ਜੋ ਸੱਚਾ ਹਿੰਦੁਸਤਾਨੀ ਆ